ਦੋਸਤੋ, ਅੱਜ ਮੈਂ ਤੁਹਾਡੇ ਨਾਲ ਬੜਾ ਅਹਿਮ ਮੁੱਦਾ ਜੋ ਪੰਜਾਬ ਦਾ ਬਹੁਤ ਅਰਸੇ ਤੋਂ ਲਟਕਦਾ ਆ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਅਤੇ ਬਹਿਬਲ ਕਲਾ ਦੇ ਵਿੱਚ ਹੋਏ ਗੋਲੀ ਕਾਂਡ ਦਾ ਇਨਸਾਫ। ਮਗਰਲੀਆਂ ਸਰਕਾਰਾਂ ਨੇ ਤਾਂ ਬੇਇਨਸਾਫੀ ਕੀਤੀ ਹੈ, ਇਹਨੂੰ ਆਪਾਂ ਮੰਨ ਕੇ ਚੱਲਦੇ ਹਾਂ, ਇਸੇ ਕਰਕੇ ਲੋਕਾਂ ਨੇ ਸਜ਼ਾ ਦਿੱਤੀ। ਲੇਕਿਨ ਆਮ ਆਦਮੀ ਪਾਰਟੀ ਨੇ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਨੇ ਇਹ ਵਾਅਦਾ ਕੀਤਾ ਸੀਗਾ ਕਿ ਅਸੀਂ ਤਾਂ 24 ਘੰਟਿਆਂ ਦੇ ਵਿੱਚ ਇਸ ਮਸਲੇ 'ਤੇ ਬੇਅਦਬੀਆਂ 'ਤੇ ਇਨਸਾਫ ਦੇਵਾਂਗੇ, ਜਾਂ ਸ਼ਾਇਦ 30 ਦਿਨ ਕਿਹਾ ਸੀਗਾ। ਲੇਕਿਨ ਅੱਜ 2.5 ਸਾਲ ਬੀਤ ਜਾਣ ਤੋਂ ਬਾਅਦ ਜਿਹੜੀ ਸ਼ਰਾਰਤ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਪੰਜਾਬ 'ਚ ਡੇਰਾ ਪ੍ਰੇਮੀਆਂ ਨੂੰ ਅਤੇ ਡੇਰੇ ਸੱਚਾ ਸੌਦਾ ਦੇ ਸਾਧ ਨੂੰ ਬਚਾਉਣ ਵਾਸਤੇ, ਉਹਦੇ 'ਤੇ ਮੈਂ ਚੰਦ ਤੱਥਾਂ ਦੇ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਹਾਜ਼ਰ ਹਾਂ। ਆਪਾਂ ਸਭ ਨੂੰ ਪਤਾ ਵਾ ਕਿ ਜਿਹੜੀ 2015 'ਚ 63 ਨੰਬਰ FIR ਸੀ ਬਾਜਾਖਾਨਾ ਪੁਲਿਸ ਸਟੇਸ਼ਨ ਵਿੱਚ, ਬੁਰਜੋਹਰ ਸਿੰਘ, ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਆਇਆ ਚੋਰੀ ਹੋਣ ਦਾ, ਉਹਦੇ 'ਚ ਜਿਹੜਾ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਨਾਮਜ਼ਦ ਕੀਤਾ ਗਿਆ, ਔਰ ਜਦੋਂ ਉਹ ਗੱਲ ਟ੍ਰਾਇਲ ਚੱਲੀ ਉੱਥੇ ਫਰੀਦਕੋਟ ਦੀ ਅਦਾਲਤ ਵਿੱਚ, ਤਾਂ 295 ਏ ਜਿਹੜਾ ਧਾਰਾ ਹੈ ਉਹਦੀ ਇੱਕ ਪ੍ਰੋਸੀਕਿਊਸ਼ਨ ਸੈਂਕਸ਼ਨ ਹੋਮ ਡਿਪਾਰਟਮੈਂਟ ਦਿੰਦਾ ਪੰਜਾਬ ਦਾ, ਗ੍ਰਹਿ ਵਿਭਾਗ, ਜਿਹਦਾ ਕਿ ਗ੍ਰਹਿ ਮੰਤਰੀ ਭਗਵੰਤ ਸਿੰਘ ਮਾਨ ਹੈ। ਪਿਛਲੇ 2.25 ਸਾਲ ਤੋਂ ਭਗਵੰਤ ਮਾਨ ਇਸ ਫਾਈਲ ਦੇ ਉੱਤੇ ਬੈਠਾ ਹੋਇਆ, ਉਸ ਪ੍ਰੋਸੀਕਿਊਸ਼ਨ ਦੀ ਇਜਾਜ਼ਤ ਨਹੀਂ ਦਿੱਤੀ, ਜਿਹਦੇ ਕਰਕੇ ਕੇਸ ਸੀਗਾ ਉਹ ਜਿਉਂ ਦਾ ਤਿਉਂ ਉੱਥੇ ਖੜ੍ਹਾ ਵਾ, ਅਤੇ ਬਾਬੇ ਡੇਰਾ ਸੱਚਾ ਸੌਦਾ ਦੇ ਸਾਧ ਨੂੰ ਉਹਦਾ ਕਿਸੇ ਤਰ੍ਹਾਂ ਦਾ ਕੋਈ ਟ੍ਰਾਇਲ ਹੀ ਨਹੀਂ ਹੋ ਸਕਿਆ। ਨੰਬਰ ਇੱਕ ਤੱਥ ਇਹ ਆ ਗਿਆ। ਫਿਰ 11/3/2024 ਨੂੰ ਬਾਬੇ ਨੇ ਆਪਣਾ ਅਸਰ ਰਸੂਖ ਵਰਤ ਕੇ, ਵੱਡੇ ਵੱਡੇ ਵਕੀਲ ਮਹਿੰਗੇ ਖੜ੍ਹੇ ਕਰਕੇ, ਜਿੰਨੀਆਂ ਟ੍ਰਾਇਲਸ ਮੋਸਟਲੀ ਚੱਲ ਰਹੀਆਂ ਸੀਗੀਆਂ ਓਨਰੇਬਲ ਫਰੀਦਕੋਟ ਦੀ ਅਦਾਲਤ ਵਿੱਚ, ਜਿੱਥੇ ਕਿਤੇ ਕਿਤੇ ਚਲਾਨ ਵੀ ਪੇਸ਼ ਹੋ ਗਏ ਸੀਗੇ, ਉਹ ਸਾਰੀਆਂ ਜਿੱਥੇ ਤੱਕ ਉਹਨਾਂ ਦਾ ਤੁਲਕਾਤ ਸੀ, ਉਹ ਸਾਰੀਆਂ ਹਾਈਕੋਰਟ ਤੋਂ ਕੰਪਲੀਟ ਟ੍ਰਾਇਲਸ ਜਿਹੜੀਆਂ ਸੀ ਉਹ ਸਾਰੀਆਂ ਸਟੇਅ ਕਰਾ ਦਿੱਤੀਆਂ। ਇਹ ਗੱਲ March 2024 ਦੀ ਤਕਰੀਬਨ ਸਟੇਜ ਨੇ। ਭਗਵੰਤ ਮਾਨ ਨੋਰਮਲ ਕੋਰਸ ਵਿੱਚ ਇਮੀਡੀਏਟਲੀ ਪ੍ਰਾਈਵੇਟ ਵਕੀਲ ਖੜ੍ਹੇ ਕਰਕੇ 50-50, 25-25, 30-30 ਲੱਖ ਦੇ ਆਪਣੇ ਵਿਰੋਧੀਆਂ ਦੇ ਖਿਲਾਫ ਤੁਰੰਤ ਸੁਪਰੀਮ ਕੋਰਟ ਜਾਂਦਾ ਵਾ, ਚਾਹੇ ਉਹ ਖਹਿਰੇ ਦਾ ਜ਼ਮਾਨਤ ਰੱਦ ਕਰਾਉਣੀ ਹੋਵੇ, ਚਾਹੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਅਜੀਤ ਵਾਲੇ ਉਹਨਾਂ ਨੂੰ ਜਿਹੜੀ ਰਾਹਤ ਮਿਲੀ ਹਾਈਕੋਰਟ ਤੋਂ, ਚਾਹੇ ਉਸ ਨੂੰ ਅਪੋਜ਼ ਕਰਨਾ ਹੋਵੇ, ਅਤੇ ਬਹੁਤ ਛੇਤੀ ਸੁਪਰੀਮ ਕੋਰਟ ਜਾਂਦੇ। ਲੇਕਿਨ ਬਾਬੇ ਦੇ ਕੇਸਾਂ ਦੇ ਸਿਲਸਿਲੇ ਦੇ ਵਿੱਚ 4-5 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਵਿੱਚ ਕਿਸੇ ਤਰ੍ਹਾਂ ਦੀ ਅਪੀਲ ਦਾਇਰ ਕਰਕੇ ਹਾਈਕੋਰਟ ਦੇ ਆਰਡਰ ਨੂੰ ਰੱਦ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਭਾਵ ਕਿ ਮਾਮਲਾ ਜਿਹੜਾ ਉਹ ਜਿਉਂ ਦਾ ਤਿਉਂ ਦੱਬਿਆ ਰਹੇ। ਔਰ ਇਸੇ ਤਰ੍ਹਾਂ ਹੀ ਜਿੰਨੀਆਂ ਟ੍ਰਾਇਲ ਸੀਗੀਆਂ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਦੇ ਨਾਲ ਤੁਲਕ ਰੱਖਣ ਵਾਲੀਆਂ, ਉਹ ਮੋਸਟਲੀ ਪੰਜਾਬ ਤੋਂ ਬਾਹਰ ਟ੍ਰਾਇਲਸ ਲਿਜਾ ਚੁੱਕੇ ਨੇ ਉਹ। ਉਹਨਾਂ ਨੇ ਇੱਥੇ ਆਣ ਕੇ ਕਿਹਾ ਹਾਈਕੋਰਟ ਦੇ ਵਿੱਚ ਕਿ ਸਾਨੂੰ ਇੱਥੇ ਕੋਈ ਇਨਸਾਫ ਦੀ ਉਮੀਦ ਨਹੀਂ ਗੀ। ਉਹ ਸਾਰੀਆਂ ਬਹੁਤੀਆਂ ਟ੍ਰਾਇਲਸ ਜਿਹੜੀਆਂ ਨੇ ਉਹ ਦੂਜੇ ਸੂਬਿਆਂ ਵਿੱਚ, ਹਰਿਆਣਾ ਜਾਂ ਚੰਡੀਗੜ੍ਹ ਜਾਂ ਹੋਰ ਸਟੇਟਾਂ ਵਿੱਚ ਜਾ ਚੁੱਕੀਆਂ। ਉਹਦੇ 'ਤੇ ਵੀ ਆਮ ਆਦਮੀ ਪਾਰਟੀ ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਇਹਨੂੰ ਉਪਰਾਲਾ ਨਹੀਂ ਕੀਤਾ ਕਿ ਟ੍ਰਾਇਲ ਪੰਜਾਬ ਦੇ ਵਿੱਚ ਹੋਣੀ ਚਾਹੀਦੀ, ਗੁਨਾਹ ਪੰਜਾਬ ਦੇ ਵਿੱਚ ਹੋਇਆ ਅਤੇ ਇਹਨਾਂ ਲੋਕਾਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ। ਸਿਮਿਲਰਲੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ 30 ਜਨਵਰੀ 2017 ਨੂੰ ਮੌਡ ਬੌਂਬ ਬਲਾਸਟ ਹੋਇਆ ਸੀਗਾ। ਅਸੀਂ ਇਹ ਮਸਲਾ ਪੰਜਾਬ ਦੀ ਵਿਧਾਨ ਸਭਾ 'ਚ ਅਨੇਕਾਂ ਵਾਰ ਚੱਕਿਆ, ਕਾਂਗਰਸ ਸਰਕਾਰ ਨੇ ਇਹਦੇ 'ਤੇ ਕੁਛ ਨਹੀਂ ਕੀਤਾ। 2017 'ਚ 7 ਵਿਅਕਤੀ ਮਾਰੇ ਗਏ ਸੀ, ਉਹਨਾਂ 'ਚੋਂ 6 ਬਿਲਕੁਲ ਬੇਗੁਨਾਹ ਛੋਟੇ ਬੱਚੇ ਸੀਗੇ। ਔਰ ਉਹਦੇ 'ਚ ਤੱਥ ਆਇਆ ਕਿ ਜਿਹੜੀ ਗੱਡੀ 'ਚੋਂ RDX ਬਲਾਸਟ ਹੋਇਆ, ਇਹ ਗੱਡੀ ਜਿਹੜੀ ਆ ਇਹ ਡੇਰਾ ਸੱਚਾ ਸੌਦਾ ਦੇ ਪ੍ਰੈਮਿਸਿਸ ਦੇ ਅੰਦਰ ਇਸ ਦੀ ਸਾਰੀ ਗੱਲ ਨੂੰ ਤਿਆਰ ਕੀਤਾ, ਲੇਕਿਨ ਉਹਦੇ 'ਤੇ ਪੂਰਾ ਜਿਹਨੂੰ ਕਹਿੰਦੇ ਆ ਕਿ ਪਰਦਾ ਪਾ ਦਿੱਤਾ ਜਾ ਚੁੱਕਾ ਵਾ। ਇਸੇ ਤਰ੍ਹਾਂ ਹੀ ਗੁਰੂਸਰ ਭਗਤਾ ਦਾ ਜਿਹੜਾ ਸੈਕਰੀਲੇਜ ਬੇਅਦਬੀ ਦਾ ਮਾਮਲਾ ਸੀ 19-20 ਅਕਤੂਬਰ 2015 ਦਾ, ਉਹਦੇ 'ਚ ਅੱਜ ਤੱਕ ਸਿਰਫ ਇੱਕ ਗਵਾਹੀ ਹੋਈ ਆ, ਉਹ ਵੀ ਗਵਾਹੀ 2020 ਵਿੱਚ ਹੋਈ ਆ।
ਉਸ ਤੋਂ ਬਾਦ ਇਹ ਜਿਹੜਾ ਮਸਲਾ ਸੀ 161 ਨੰਬਰ FIR ਹੈ ਇਹ 2015 ਦੀ ਦਿਆਲਪੁਰਾ ਪੁਲਿਸ ਸਟੇਸ਼ਨ 'ਚ। ਉਸ ਤੋਂ ਬਾਅਦ ਇਹਦੇ 'ਤੇ ਕੋਈ ਗਵਾਹੀ ਵੀ ਨਹੀਂ ਹੋਈ, ਉਹ ਮਾਮਲਾ ਜਿਉਂ ਠੰਡੇ ਬਸਤੇ ਦੇ ਵਿੱਚ ਪੈ ਚੁੱਕਾ ਵਾ। ਔਰ ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਖੁਲਾਸਾ ਪਿਛਲੇ ਦਿਨਾਂ ਵਿੱਚ ਰਣਵੀਰ ਸਿੰਘ ਖੱਟੜਾ ਜਿਹੜੇ ਕਿ ਫੋਰਮਰ IG ਰਿਟਾਇਰਡ ਨੇ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਾ ਕੇ ਮਿਲਦੇ ਨੇ। ਉਹਨਾਂ ਨੇ ਸਾਰੇ ਤੱਥ ਪੇਸ਼ ਕੀਤੇ ਕਿ ਇਹ ਜਿਹੜੀਆਂ ਬੇਅਦਬੀਆਂ ਹੋਈਆਂ, ਜਿਹੜੇ ਕਤਲ ਹੋਏ ਨੇ ਬਹਿਬਲ ਕਲਾਂ ਦੇ ਵਿੱਚ, ਉਹਨਾਂ ਦੇ ਆਹ ਸਾਰੇ ਤੱਥ ਨੇ, ਕਿਉਂਕਿ ਉਹਨਾਂ ਨੇ ਇਹਦੀ ਕਾਫੀ ਇਨਵੈਸਟੀਗੇਸ਼ਨ ਕੀਤੀ ਸੀ। ਇਹਨਾਂ ਦੇ ਮੁਤਹਿਤ SIT ਬਣੀ ਸੀਗੀ ਉਸ ਵਕਤ, ਔਰ ਕਾਫੀ ਤੱਥ ਜਿਹੜੇ ਸੀਗੇ ਉਹ ਉਹਨਾਂ ਨੇ ਇੱਥੇ ਲਿਆ ਕੇ ਰੱਖੇ ਸੀ। ਲੇਕਿਨ ਉਹਦੇ ਐਕਸ਼ਨ ਦਾ ਕੀ ਲੈਣਾ ਸੀ ਰਣਵੀਰ ਖੱਟੜੇ ਦੀ ਉਸ ਸ਼ਿਕਾਇਤ 'ਤੇ ਜਿਹੜੀ ਗਏ ਨੇ ਅਕਾਲ ਤਖਤ ਸਾਹਿਬ ਦੇ ਕੋਲ? ਪੰਜਾਬ ਦੀ ਸਰਕਾਰ ਨੇ ਇਸ ਨੂੰ ਉਲਟਾ ਲੈਂਦਿਆਂ ਜਿਹੜੀ ਇੱਕ SIT ਬਣੀ ਹੈ ਨਾ, ਮਹਿੰਦਰਪਾਲ ਬਿੱਟੂ ਜਿਹੜਾ ਇੱਕ ਮੁੱਖ ਦੋਸ਼ੀ ਸੀਗਾ ਸਾਰੀਆਂ ਬੇਅਦਬੀਆਂ ਦਾ, ਇੱਕ ਮੁੱਖ ਕਾਰਨ ਸੀ, ਇੱਕ ਮੇਨ ਆਦਮੀ ਸੀਗਾ ਡੇਰਾ ਸੱਚਾ ਸੌਦਾ ਦਾ, ਉਹਦਾ ਜਿਹੜਾ ਨਾਭੇ ਜੇਲ੍ਹ ਵਿੱਚ ਕਤਲ ਹੋਇਆ ਸੀਗਾ, ਉਸ ਕਤਲ ਕਾਂਡ ਦੇ ਵਿੱਚ 2019 ਦੀ ਜੂਨ ਨੂੰ ਇਹ ਕਤਲ ਹੋਇਆ ਸੀਗਾ ਨਾਭੇ ਜੇਲ੍ਹ ਵਿੱਚ। ਉਸ ਕਤਲ ਕਾਂਡ ਵਿੱਚ ਉਲਟਾ ਰਣਵੀਰ ਖੱਟੜੇ ਨੂੰ ਹੀ ਗੁਨਾਹਗਾਰ ਬਣਾ ਕੇ ਉਹਨੂੰ ਸੱਦਣਾ ਸ਼ੁਰੂ ਕਰ ਦਿੱਤਾ। 4-5 ਘੰਟੇ ਇੱਕ ਦਿਨ ਬੁਲਾ ਕੇ ਉਹਨੂੰ ਸਮਨ ਕਰਕੇ ਉਹਦੀ ਗ੍ਰਿਲਿੰਗ ਕੀਤੀ ਗਈ। ਔਰ ਇੱਥੇ ਇਹ ਵੀ ਕਹਿਣਾ ਬਹੁਤ ਜ਼ਰੂਰੀ ਆ ਕਿ ਇੱਕ ਪ੍ਰਦੀਪ ਕਲੇਰ ਜਿਹੜਾ ਮੇਨ ਨੈਸ਼ਨਲ ਕਮੇਟੀ ਪੋਲੀਟੀਕਲ ਉਹਨਾਂ ਦਾ ਡੇਰਾ ਸੱਚਾ ਸੌਦਾ ਦਾ ਇੱਕ ਮੇਨ ਆਦਮੀ ਸੀਗਾ, ਜਦੋਂ ਉਹ ਪਿੱਛੇ ਫੜਿਆ ਗਿਆ ਫੈਬਰੀ ਇਸੇ ਸਾਲ 2024 'ਚ, ਉਹਨੇ ਕਨਫੈਸ ਕੀਤਾ ਕਿ ਇਹ ਸਾਰੀਆਂ ਸਾਜ਼ਿਸ਼ਾਂ ਸਭ ਕੁਛ ਜਿਹੜਾ ਹੈ ਡੇਰੇ ਦੇ ਅੰਦਰ ਬਣਦਾ ਰਿਹਾ। ਕਿਵੇਂ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ ਖਿਲਾਰਨੇ ਨੇ, ਕਿਵੇਂ ਕਿਵੇਂ ਅਸੀਂ ਉਹਨਾਂ ਦੀ ਬੇਅਦਬੀਆਂ ਕਰਨੀਆਂ ਨੇ, ਕਿਵੇਂ ਕਿਵੇਂ ਸਿੱਖਾਂ ਦੇ ਜਿਹੜੇ ਆਪਾਂ ਸ਼ਬਦ ਗੁਰੂ ਕਹਿੰਦੇ ਉਹਦੀ ਤੌਹੀਨ ਕਰਨੀ ਆ, ਇਹ ਸਾਰੀਆਂ ਗੱਲਾਂ ਉਹਦੀਆਂ ਪੁਲਿਸ ਨੇ ਰਿਕਾਰਡ ਕੀਤੀਆਂ। ਔਰ ਅਦਾਲਤ ਵਿੱਚ ਉਹਦੇ ਸ਼ਾਇਦ 164 ਜਾਂ 161 ਧਾਰਾ ਹੁੰਦੀ, ਉਹਦੇ 'ਚ ਉਹਦੇ ਸਟੇਟਮੈਂਟਸ ਰਿਕਾਰਡਡ ਨੇ। ਮਤਲਬ ਪ੍ਰਦੀਪ ਕਲੇਰ ਮੰਨ ਰਿਹਾ ਵਾ ਕਿ ਅਸੀਂ ਸਾਰੀ ਸਾਜ਼ਿਸ਼ ਕੀਤੀ, ਸਾਰਾ ਕੁਛ ਨੁਕਸਾਨ ਕੀਤਾ, ਲੇਕਿਨ ਸਰਕਾਰ ਉੱਧਰ ਜਾਣ ਦੀ ਬਜਾਏ ਜਿਹੜਾ ਵਿਸਲ ਬਲੋਰ ਹੁੰਦਾ, ਜਿਹੜਾ ਆਦਮੀ ਨੇ ਇਨਵੈਸਟੀਗੇਸ਼ਨ ਕੀਤੀ ਆ ਰਣਵੀਰ ਖੱਟੜੇ ਦੇ ਮਗਰ ਪੈ ਕੇ, ਅਤੇ ਉਹਨਾਂ ਨੇ ਉਹਦੇ ਉਲਟਾ ਕਾਰਵਾਈ ਕਰਨ ਦਿੱਤੀ। ਔਰ ਇਹਦੇ ਵਿੱਚ ਬੜੀ ਪੁਖਤਾ ਰਿਪੋਰਟ ਜਸਟਿਸ ਰਣਜੀਤ ਸਿੰਘ ਰੰਧਾਵਾ ਦੀ ਜਿਹੜੀ ਪੈਂਡਿੰਗ ਹੈ ਕਾਫੀ ਅਰਸੇ ਤੋਂ, ਜਿਹਦੇ 'ਚ ਸਾਰੇ ਤੱਥ ਆਊਟਲਾਈਨ ਨੇ, ਉਹਦੇ 'ਤੇ ਵੀ ਕੋਈ ਜਾਂਚ ਨਹੀਂ ਹੋਈ। ਇੱਥੇ ਬਸ ਨਹੀਂ, ਆਮ ਆਦਮੀ ਪਾਰਟੀ ਨੇ ਇੱਕ ਜਸਟਿਸ ਜ਼ੋਰਾ ਸਿੰਘ ਰਿਟਾਇਰਡ ਸੀ, ਜਿਨ੍ਹਾਂ ਨੇ ਪਹਿਲੀ ਇੱਕ ਰਿਪੋਰਟ ਦਿੱਤੀ ਸੀ ਬਾਦਲਾਂ ਦੇ ਵੇਲੇ, ਹਾਲਾਂਕਿ ਉਸ ਰਿਪੋਰਟ ਵਿੱਚ ਪਤਾ ਨਹੀਂ ਕਿੰਨੇ ਕੁ ਅਲਾਰਮਿੰਗ ਤੱਥ ਨੇ, ਉਹ ਵੀ ਰਿਪੋਰਟ ਦਬਾ ਦਿੱਤੀ ਗਈ ਹੈ। ਭਗਵੰਤ ਮਾਨ ਦੀ ਕੇਜਰੀਵਾਲ ਨੇ ਜਸਟਿਸ ਜ਼ੋਰਾ ਸਿੰਘ ਨੂੰ 2019 ਦੀ ਲੋਕ ਸਭਾ ਵਿੱਚ ਆਪਣਾ ਉਮੀਦਵਾਰ ਬਣਾਇਆ ਵਾ, ਔਰ ਉਸ ਤੋਂ ਬਾਅਦ ਜਸਟਿਸ ਜ਼ੋਰਾ ਸਿੰਘ ਨੇ ਬਹੁਤ ਵਾਰ ਕਿਹਾ ਕਿ ਘੱਟੋ ਘੱਟ ਮੇਰੀ ਰਿਪੋਰਟ 'ਤੇ ਐਕਸ਼ਨ ਲੈ ਲਓ। ਉਹਦੀ ਰਿਪੋਰਟ ਨੂੰ ਵੀ ਨਕਾਰਤਾ, ਉਹਨੂੰ ਠੰਡੇ ਬਸਤੇ ਕਰਤਾ, ਜ਼ੋਰਾ ਸਿੰਘ ਨੂੰ ਬਿਲਕੁਲ ਅੱਖੋਂ ਪਰੋਖੇ ਕਰਤਾ। ਉਹਨੇ ਪਿਛਲੇ ਦਿਨੀ ਬਿਆਨ ਵੀ ਦਿੱਤਾ ਕਿ ਮੇਰੀ ਰਿਪੋਰਟ ਦੇ ਉੱਤੇ ਮੈਂ ਖੁੱਲ੍ਹੀ ਚੁਣੌਤੀ ਦਿੰਦਾ ਕਿ ਭਗਵੰਤ ਮਾਨ ਮੇਰੇ ਨਾਲ ਇਸ ਗੱਲ 'ਤੇ ਬਹਿਸ ਕਰ ਸਕਦਾ, ਲੇਕਿਨ ਬਹਿਸ ਤਾਂ ਕੀ ਕਰਨੀ ਹੈ, ਇਹਨਾਂ ਬੰਦਿਆਂ ਦੇ 'ਤੇ ਕਿਸੇ ਤਰ੍ਹਾਂ ਦਾ ਕੋਈ ਗੌਰ ਵਿਚਾਰ ਨਹੀਂ ਕੀਤਾ। ਕੁੱਲ ਮਿਲਾ ਕੇ ਦੇਖੋ, ਨਸ਼ਿਆਂ 'ਤੇ ਕੋਈ ਕਾਰਵਾਈ ਕਰਦੀ ਆਮ ਆਦਮੀ ਪਾਰਟੀ ਕਿ ਨਹੀਂ ਕਰਦੀ, ਉਹ ਬਾਅਦ ਦੀ ਗੱਲ ਹੈਗੀ ਆ। ਹਾਲਾਂਕਿ ਬਹੁਤ ਪੱਖਤਾ ਮਸਲਾ ਪੰਜਾਬ ਦਾ, ਇਹਨਾਂ ਨੇ ਵਾਅਦਾ ਕੀਤਾ ਸੀ 1000 ਰੁਪਿਆ ਔਰਤਾਂ ਨੂੰ ਦੇਵਾਂਗੇ, ਅਸੀਂ ਮੁੱਕਰ ਗਏ, ਉਹ ਵੀ ਅਲੈਦਾ ਗੱਲ ਹੈਗੀ ਆ। ਇਹਨਾਂ ਨੇ VIP ਕਲਚਰ ਖਤਮ ਕਰਨ ਦੀ ਗੱਲ ਕੀਤੀ, ਉਸ ਨੂੰ ਵੀ 2 ਮਿੰਟ ਛੱਡ ਦਿਓ। ਗੁਰੂ ਗ੍ਰੰਥ ਸਾਹਿਬ ਸਮੂਹ ਪੰਜਾਬੀਆਂ ਦਾ, ਸਮੂਹ ਵਿਸ਼ਵ 'ਚ ਬੈਠੇ ਗੁਰੂ ਨਾਨਕ ਨਾਮ ਲੇਵਾ ਦਾ ਇੱਕ ਯਕੀਨ ਹੈ, ਇੱਕ ਭਰੋਸਾ ਵਾ, ਇੱਕ ਗ੍ਰੰਥ ਹੈ ਉਹਨਾਂ ਦਾ ਧਾਰਮਿਕ। ਲੇਕਿਨ 2.5 ਸਾਲ ਬੀਤਣ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਇਹਨੂੰ ਐਵੇਂ ਇੱਕ ਸਧਾਰਨ ਜਿਹਾ ਮੁੱਦਾ ਸਮਝ ਕੇ ਕਦੀ ਕਦਾਰ ਕੋਈ ਟਿੱਪਣੀ ਕਰ ਦਿੱਤੀ, ਛੱਡ ਦਿੱਤੀ। ਇਸ ਤਰ੍ਹਾਂ ਦਾ ਜਿਹੜਾ ਰਵੱਈਆ ਜਿਹੜਾ ਹੈ ਉਹ ਅੱਜ 2.5 ਸਾਲ ਬਾਅਦ ਆਪਾਂ ਨੂੰ ਨਜ਼ਰ ਆ ਰਿਹਾ। ਇਹ ਕੋਈ ਛੋਟਾ ਮੋਟਾ ਮਸਲਾ ਨਹੀਂ ਗਾ,
ਇਹ ਆਪਣੇ ਸਭ ਦੇ ਇਸ਼ਟ ਦਾ ਮਸਲਾ ਹੈ। ਔਰ ਇਹ ਸਭ ਕੁਝ ਕਿਉਂ ਕੀਤਾ ਜਾ ਰਿਹਾ? ਮੋਟੀ ਮੋਟੀ ਸਾਰੀ ਦੁਨੀਆ ਨੂੰ ਸਮਝ ਆ ਗਈ ਆ ਕਿ ਹੁਣ ਇਹਨਾਂ ਨੇ ਹਰਿਆਣੇ ਦੀ ਇਲੈਕਸ਼ਨ ਲੜਨੀ ਹੈ। ਔਰ ਹਰਿਆਣੇ ਦੀ ਇਲੈਕਸ਼ਨ 'ਚ ਇਹਨਾਂ ਨੇ ਬੜਾ ਵੱਡਾ ਐਲਾਨ ਕੀਤਾ ਕਿ ਅਸੀਂ ਇੰਨੀਆਂ 5 ਗਰੰਟੀਆਂ 7 ਗਰੰਟੀਆਂ ਇਕੱਲੇ ਲੜਾਂਗੇ, ਕਾਂਗਰਸ ਨਾਲ ਗੱਠਜੋੜ ਤੋੜ ਦਿੱਤਾ। ਕਿਉਂਕਿ ਹਰਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਡੇਰਾ ਸੱਚਾ ਸੌਦਾ ਦਾ ਸਭ ਤੋਂ ਜ਼ਿਆਦਾ ਇਫੈਕਟ ਉਹ ਹਰਿਆਣਾ ਸਟੇਟ ਦੇ ਵਿੱਚ ਹੈ। ਸਭ ਤੋਂ ਜ਼ਿਆਦਾ ਉਹਨਾਂ ਦੇ ਅੰਧ ਵਿਸ਼ਵਾਸ ਕਰਨ ਵਾਲੇ ਭਗਤ ਉੱਥੇ ਬੈਠੇ ਨੇ। ਤਾਂ ਹਰਿਆਣਾ ਸਰਕਾਰ ਰਿਪੀਟਿਡਲੀ ਰੇਪ ਵਿੱਚ, ਮਰਡਰ ਵਿੱਚ ਇਨਵੋਲਵ ਇਸ ਤਰ੍ਹਾਂ ਦੇ ਕ੍ਰਿਮੀਨਲ ਆਦਮੀ ਨੂੰ ਬਾਰ ਬਾਰ ਪਰੋਲ ਦੇ ਰਹੀ ਆ ਔਰ ਬਾਰ ਬਾਰ ਉਹਨਾਂ ਨੂੰ ਰਿਲੀਫ ਦੇ ਰਹੀ ਆ, ਜਦਕਿ ਸਾਡੇ ਬੰਦੀ ਸਿੰਘ ਨੇ ਜਿਹੜੇ ਉਹ ਦਹਾਕਿਆਂ ਬੱਧੀ ਜਿਹੜੇ ਜੇਲ੍ਹਾਂ ਵਿੱਚ ਸੜ ਰਹੇ ਨੇ। ਪਰ ਹਰਿਆਣੇ ਦੀ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਕੇਜਰੀਵਾਲ ਅਤੇ ਭਗਵੰਤ ਮਾਨ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਇਸ ਮਸਲੇ ਨੂੰ ਅਣਗੌਲਿਆਂ ਕਰ ਦਿੱਤਾ, ਪੈਰਾਂ ਥੱਲੇ ਰੋਣ ਦਿੱਤਾ ਔਰ ਇਹ ਸਮਝਦੇ ਕਿ ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ। ਇਸ ਲਈ ਮੇਰੇ ਵੀਰੋ, ਬਜ਼ੁਰਗੋ, ਭੈਣੋ, ਭਰਾਓ, ਨੌਜਵਾਨੋ, ਵਿਸ਼ਵ 'ਚ ਬੈਠੇ NRI ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਂਟੀ ਸਿੱਖ ਔਰ ਐਂਟੀ ਪੰਜਾਬ ਰਵੱਈਆ ਬਾਰ ਬਾਰ ਆਪਣੇ ਸਾਹਮਣੇ ਆ ਰਿਹਾ ਵਾ। ਪਰ ਆਪਾਂ ਦੁਬਾਰਾ ਦੁਬਾਰਾ ਕਈ ਭੁਲੇਖਾ ਕਰ ਕੇ ਛੋਟੀਆਂ ਛੋਟੀਆਂ ਚੋਣਾਂ 'ਚ ਇਹਨਾਂ ਨੂੰ ਦੁਬਾਰਾ ਦੁਬਾਰਾ ਵੋਟਾਂ ਪਾ ਕੇ ਜਿਤਾਉਂਦੇ, ਇਹਨਾਂ ਦੇ ਹੌਸਲੇ ਬੁਲੰਦ ਕਰਦੇ। ਸਾਡੇ ਨੌਜਵਾਨਾਂ ਨੂੰ ਇਹਨਾਂ ਨੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ NSA ਲਾ ਕੇ ਭੇਜਿਆ, NSA ਨੂੰ ਐਕਸਟੈਂਡ ਕੀਤਾ। ਭਾਈ ਅੰਮ੍ਰਿਤਪਾਲ ਮੈਂਬਰ ਪਾਰਲੀਮੈਂਟ ਬਣ ਗਿਆ, ਲੇਕਿਨ ਉਹਨੂੰ ਕੋਈ ਪੰਜਾਬ ਸਰਕਾਰ ਦੀ ਕਿਸੇ ਤਰ੍ਹਾਂ ਦੀ ਕੋਈ ਸਿਫਾਰਿਸ਼ ਨਹੀਂ ਕਿ ਇਸ ਨੂੰ ਛੱਡਿਆ ਜਾਵੇ, ਇਹ ਲੋਕ ਸਭਾ ਅਟੈਂਡ ਕਰ ਸਕੇ। ਔਰ ਇਹਦੇ ਨਾਲ ਨਾਲ ਹੋਰ ਬਹੁਤ ਸਾਰੇ ਮਸਲੇ ਕਨੈਕਟਡ ਨੇ, ਜਿਹਦੇ ਤੋਂ ਇਹ ਸਮਝ ਆਉਂਦਾ ਵਾ ਕਿ ਇਹ ਫਰਜ਼ੀ ਜਿਹੇ ਇਨਕਲਾਬੀ ਸੀਗੇ। ਇਹਨਾਂ ਦਾ ਨਾ ਪੰਜਾਬ ਨਾਲ ਕੋਈ ਮੋਹ ਪਿਆਰ ਸੀਗਾ ਅਤੇ ਨਾ ਇਹਨਾਂ ਦਾ ਕੋਈ ਸਿੱਖ, ਕਿਉਂਕਿ ਆਫਟਰ ਆਲ ਪੰਜਾਬ ਇੱਕੋ ਸਟੇਟ ਆ ਜਿੱਥੇ ਮਾਈਨੋਰਿਟੀ ਕਮਿਊਨਿਟੀ ਵਜੋਂ ਸਿੱਖ ਜਿਹੜੇ ਨੇ ਉਹ ਆਪਣੀ ਗੱਲ ਕਹਿ ਸਕਦੇ ਨੇ, ਆਪਣਾ ਇਨਸਾਫ ਮੰਗ ਸਕਦੇ ਨੇ। ਲੇਕਿਨ 15 ਤੋਂ ਲੈ ਕੇ 24 9 ਸਾਲ ਬੀਤਣ ਤੋਂ ਬਾਅਦ ਸਾਡਾ ਇਹ ਮਸਲਾ ਜਿਉਂ ਦਾ ਤਿਉਂ ਲਟਕਦਾ ਤੁਰਿਆ ਆਉਂਦਾ ਵਾ। ਮਗਰਲੀਆਂ ਸਰਕਾਰਾਂ, ਮੈਂ ਕਿਹਾ ਅਕਾਲੀਆਂ ਨੇ ਬਹੁਤ ਮਾੜਾ ਕੰਮ ਕੀਤਾ, ਉਹਨਾਂ ਨੂੰ ਵਾਹਿਗੁਰੂ ਅਕਾਲ ਪੁਰਖ ਨੇ ਸਜ਼ਾ ਦਿੱਤੀ ਆ, ਉਹ ਪਾਰਟੀ ਆਲਮੋਸਟ ਨਾ ਮਾਤਰ ਕਿਨਾਰੇ ਦੇ ਉੱਤੇ ਬੈਠੇ। ਕਾਂਗਰਸ ਨੂੰ ਲੋਕਾਂ ਨੇ ਹਰਾ ਕੇ ਸਰਕਾਰ ਬਦਲ ਕੇ ਇਹਨਾਂ ਨੂੰ ਬਣਾਇਆ ਸੀ, ਜਿਹੜੇ ਕਹਿੰਦੇ ਸੀ ਗੁਰੂ ਨਾਨਕ ਦੀ ਚੱਕੀ ਬਹੁਤ ਬਰੀਕ ਪੀਂਦੀ ਆ। ਇੱਕ ਗੱਲ ਯਾਦ ਰੱਖਿਓ ਕਿ ਸਮਾਂ ਤਾਂ ਜ਼ਰੂਰ ਲੱਗ ਸਕਦਾ, ਲੇਕਿਨ ਇਹ ਚੱਕੀ ਦਾ ਜਿਹੜਾ ਪੀਸਿਆ ਹੋਇਆ ਫਲ ਹੈ ਉਹ ਤੁਹਾਨੂੰ ਸਭ ਨੂੰ ਵੀ ਭੁਗਤਣਾ ਪਵੇਗਾ। ਕੇਜਰੀਵਾਲ ਭੁਗਤੀ ਰਹੇ ਨੇ, ਜੇਲ੍ਹ ਵਿੱਚ ਬੈਠੇ ਨੇ। ਔਰ ਇਸੇ ਤਰ੍ਹਾਂ ਹੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਇਹਨੂੰ ਇੰਨਾ ਲਾਈਟਲੀ ਨਾ ਲਓ, ਇਹ ਦੁਬਾਰਾ ਤੋਂ ਸਾਰੇ ਮੁਕੱਦਮੇ ਜਿਹੜੇ ਨੇ, ਜਿਹੜੇ ਸਟੇਟ ਨੇ, ਉਹਨਾਂ ਦੀ ਇਮੀਜੀਏਟ ਅਪੀਲ ਹੋਣੀ ਚਾਹੀਦੀ ਸੁਪਰੀਮ ਕੋਰਟ ਦੇ ਵਿੱਚ, ਉਹ ਵਾਪਸ ਟ੍ਰਾਇਲ ਉਹਨਾਂ ਦੀ ਸ਼ੁਰੂ ਹੋਣੀ ਚਾਹੀਦੀ। ਜਿਹੜੇ ਮੁਕੱਦਮੇ ਬਾਹਰਲੀ ਸਟੇਟਾਂ ਵਿੱਚ ਗਏ ਨੇ ਉਹਦੇ ਵਾਸਤੇ ਵੀ ਤੁਹਾਨੂੰ ਸੁਪਰੀਮ ਕੋਰਟ ਜਾ ਕੇ ਕਹਿਣਾ ਚਾਹੀਦਾ ਕਿ ਦ ਟ੍ਰਾਇਲ ਸ਼ੁੱਡ ਬੀ ਕੰਡਕਟਡ ਇਨ ਵਿਦਿਨ ਦ ਸਟੇਟ ਆਫ ਪੰਜਾਬ। ਔਰ ਜਿਹੜੇ ਲੋਕ ਵਿਸਲ ਬਲੋਅਰ ਨੇ, ਜਿਹੜੇ ਲੋਕ ਇਸ ਮਸਲੇ 'ਤੇ ਬੋਲਦੇ ਨੇ, ਤੁਸੀਂ ਉਹਨਾਂ ਨੂੰ ਟੰਗਣਾ ਸ਼ੁਰੂ ਕਰ ਦਿੱਤਾ। ਜਿਹੜਾ ਯਾਰ ਪੰਜਾਬ ਦੇ ਵਿੱਚ ਬੋਲਦਾ, ਜਿਹੜਾ ਕੋਈ ਮਸਲਾ ਤੁਹਾਡਾ ਵਿਰੋਧ ਕਰਦਾ, ਚੱਕ ਖਹਿਰਾ ਜੇਲ੍ਹ ਦੇ ਵਿੱਚ ਝੂਠੇ ਕੇਸ, ਚੱਕ ਭਾਨਾ ਸਿੱਧੂ ਝੂਠੇ ਕੇਸ ਵਿੱਚ, ਚੱਕ ਦਰਜਨਾ ਕਾਂਗਰਸੀ ਸਿਰਫ ਇਸ ਕਰਕੇ ਕਿਉਂਕਿ ਵਿਰੋਧੀ ਨੇ, ਅਤੇ ਜਿਹੜੇ ਤੁਹਾਡੇ ਆਪਣੇ ਮੰਤਰੀ ਗੁਨਾਹਗਾਰ ਆ ਕਟਾਰੂ ਚੱਕ ਵਰਗੇ, ਔਰ ਜਿਹੜਾ ਉਹ ਬਲਕਾਰ ਸਿੰਘ ਵਰਗੇ, ਜਿਹਨਾਂ ਦੀਆਂ ਅਸ਼ਲੀਲ ਵੀਡੀਓਜ਼ ਆ ਗਈਆਂ, ਔਰ ਤੁਹਾਡੇ MLAs ਅਤੇ ਮਿਨਿਸਟਰਸ ਨੇ ਪਤਾ ਨਹੀਂ ਹੋਰ ਕਿੰਨੇ ਗੁਨਾਹ ਕੀਤੇ ਨੇ, ਰੇਤਾ ਬਜਰੀ ਦਾ ਵਪਾਰ, NRI ਦੀ ਕੋਠੀਆਂ 'ਤੇ ਕਬਜ਼ਾ, ਕੋਈ ਐਕਸ਼ਨ ਨਹੀਂ ਹੋਇਆ। ਪਰ ਚਲੋ ਉਹ ਵੀ ਸਾਰੇ ਅਸੀਂ ਸਵੀਕਾਰ ਕਰ ਸਕਦੇ ਹਾਂ, ਅਸੀਂ ਆਪਣੇ 'ਤੇ ਝੂਠੇ ਪਰਚੇ ਵੀ ਸਹਾਰ ਸਕਦੇ ਹਾਂ, ਉਹਨਾਂ ਨੂੰ ਅਸੀਂ ਕਬੂਲ ਸਕਦੇ ਹਾਂ, ਉਹਨਾਂ ਨੂੰ ਅਸੀਂ ਜਿਹਨੂੰ ਕਹਿੰਦੇ ਕਿ ਅਸੀਂ ਸਿਹਾਂਗੇ। ਲੇਕਿਨ ਆਹ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਮਸਲਾ, ਜਿਹਨੂੰ ਤੁਸੀਂ ਐਵੇਂ ਸਮਝਦੇ ਹੋ ਕਿ ਤਾਂ ਕੋਈ ਗੱਲ ਹੀ ਕੋਈ ਨਹੀਂ ਕਿ ਅਸੀਂ ਝੂਠ ਸੱਚ ਬੋਲ ਕੇ ਲੋਕਾਂ ਦੀ ਕਚਹਿਰੀ 'ਚ ਨਿਕਲ ਜਾਂਗੇ, ਆਹ ਮਸਲਾ ਮੈਂ ਤੁਹਾਡੇ ਧਿਆਨ ਵਿੱਚ ਲੈ ਕੇ ਆਉਣਾ ਸੀਗਾ। ਅਗਰ ਤੁਹਾਨੂੰ ਲੱਗਦੇ ਨੇ ਕਿ ਵਿਊਜ਼ ਮੇਰੇ ਅੱਛੇ ਨੇ ਔਰ ਇਹ ਗੱਲਾਂ 'ਤੇ ਇਨਸਾਫ ਹੋਣਾ ਚਾਹੀਦਾ ਔਰ ਟਾਈਮ ਬਾਉਂਡ ਜਸਟਿਸ ਹੋਣਾ ਚਾਹੀਦਾ, ਇਸ ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰਨਾ ਤਾਂ ਕਿ ਇਹ ਪਾਵਰ ਕੋਰੀਡੋਰਸ, ਜਿਹੜੇ ਲੋਕ ਪਾਵਰ ਡਰੰਕ ਨੇ, ਜਿਹੜੇ ਲੋਕਾਂ ਨੂੰ ਸੱਤਾ ਦਾ ਨਸ਼ਾ ਇੰਨਾ ਚੜ੍ਹ ਚੁੱਕਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਵੀ ਕੁਛ ਨਹੀਂ ਮੰਨਦੇ ਜਾਣਦੇ, ਉਹਨਾਂ ਤੱਕ ਪਹੁੰਚੇ ਅਤੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਔਰ ਬਹਿਬਲ ਕਲਾਂ ਕਤਲ ਕਾਂਡ ਦੇ ਵਿੱਚ ਹੋਏ
ਜਿਹੜਾ ਬੇਇਨਸਾਫੀ ਆ ਉਹਦਾ ਇਨਸਾਫ ਆਪਾਂ ਲੈ ਸਕੀਏ। ਅੱਜ ਦੇ ਇਸ ਮੇਰੇ ਵਿਸ਼ੇ ਨਾਲ ਜੋੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।